वाहिगुरु जी का खालसा, वाहिगुरु जी की फतेह। मैं अमरवीर सिंह अज दे प्रोग्राम च आप सब दर्शकों का स्वागत करदा। व्यूअर्स, अज आम आदमी पार्टी वालों पंजाब विधानसभा चोणां लई अपने उम्मीदवारां दी तीजी सूची जारी की गई है। जिथे पंजाब विच आम आदमी पार्टी तीजी धिर बन के उभरी सी, उत्थे पिछले समय विच आप दी पंजाब इकाई विच आईयां तरेड़ां ने किते ना किते लोकां दा मोह भी भंग कीता। पंजाब दी सियासत दे नाल नाल भारत पाकिस्तान के आपसी संबंधों में पैदा की गई कुड़त्तण नूं ठल्लण दी थां ते हवा दित्ती जा रही जापदी है। भारत सरकार वल्लों पाकिस्तान नाल लगते बॉर्डर नूं पूरी तरह सील करन दा ऐलान कर दिता गया, जिस नूं दसंबर 2018 तक अमली जामा पहनाउण दी गल कही गई है। अज दे शो विच असीं पंजाब दी सियासत अते भारत पाकिस्तान संबंधों के हवाले नाल पंजाब दी स्थिति ते पटियाला तों मैंबर पार्लीमेंट डॉक्टर धर्मवीर गांधी नाल गलबात करांगे। आओ अज दी विचार चर्चा दी शुरुआत करदे हां। हाँ जी डॉक्टर गांधी, सत श्री अकाल, वेलकम टू द शो। डॉक्टर गांधी सत श्री अकाल जी। डॉक्टर गांधी, जिहड़ी मैं पहला जिथों अपनी शुरुआत करदा, आपां पंजाब दी सियासत तों शुरुआत करदे हां, जिहड़ियां विधानसभा चोणां हैगियां ने उह आउण वाले समें दे विच होण जा रहियां ने पंजाब दियां, ते इन्हां नूं तुसीं अपने हवाले नाल की कहना चाहोगे कि तुसीं जिहड़ा आम आदमी पार्टी दे विच तुहाडा पहला अपनी जिहड़ी तुहाडी शुरुआत हुई सी, ते हुण उन्हां वल्लों तीजी सूची जारी कीती गई है, ते जिथे रिवायती पार्टियां ने उन्हां उह हजे तक अपनी गिणती मिणती दे विच हैगियां ने, सो जिहड़ा तुसीं अज दी डेट दे विच किथे स्टैंड करदे हो, तुहाडा अलायंस किहदे नाल होवेगा इन्हां चोणां दे विच, तुसीं किहनूं सपोर्ट करोगे? थोड़ा वाहू जी, मैं थोड़ा थोड़ा थोड़ी आवाज भी थोड़ा धीमी हैगी, मैं थोड़ा चलो मैं सारी गल दस दें जी जी के जो पंजाब 2017 च जो चोणा हो रही ने जी, ये उम्मीद की जाती थी कि पंजाब जिन्ने कह रहे संकट फसया होया है और पंजाब का संकट जिन्ना धरातल पहुंच चुकया हैगा है, इहदे बारे सारी सियासी पार्टियां गंभीरता नाल इहदे कोई हल पेश करनी आ जी, ते गंभीरता नाल इहनूं लैणगियां, पर देखण च आया कि इह वी पहलियां चोणां दी तरह इह चोणां दी मतलब बहुत कैजुअली पंजाब दे मुद्दियां लड़ियां जा रहियां हैगियां, ते जो पंजाब दी असल समस्या हैगी है ਜਿਹੜੀਆਂ ਜੇ ਆਪਾਂ ਸਮੱਸਿਆਵਾਂ ਦੇਖ ਰਹੇ ਹੈਗੇ ਹਾਂ, ਇਹ ਸਮੱਸਿਆਵਾਂ ਅੱਜ ਦੀਆਂ ਨਹੀਂ ਹੈਗੀਆਂ, ਸਮੱਸਿਆਵਾਂ ਬਹੁਤ ਪੁਰਾਣੀਆਂ ਨੇ, ਔਰ ਜਿਹੜੇ ਅੱਜ ਜਿਹੜੇ ਹੱਲ ਹੈਗੇ ਹੈ ਉਹ ਵੀ ਬਹੁਤ ਹੀ ਗੰਭੀਰਤਾ ਨਾਲ ਤਲਾਸ਼ਣੇ ਪੈਣੇ ਹੈਗੇ ਹੈ ਜੀ, ਤੇ ਉਸ ਮਾਮਲੇ ਵਿੱਚ ਸਾਰੀਆਂ ਪਾਰਟੀਆਂ ਫੇਲ ਨੇ, ਇਹ ਸਾਰੀਆਂ ਪਾਰਟੀਆਂ ਸਿਰਫ ਸੱਤਾ ਦੇ ਕਾਬਜ਼ ਹੋਣ ਦੀ ਦੌੜ ਵਿੱਚ ਸ਼ਾਮਲ ਨੇ, ਤਾਂ ਕਿ ਪੰਜਾਬ ਦੇ ਚੰਡੀਗੜ੍ਹ ਵਿੱਚ ਇੱਕ ਪਾਰਟੀ ਨੂੰ ਲਾ ਕੇ ਦੂਜੀ ਪਾਰਟੀ ਦਾ ਰਾਜ ਸਥਾਪਿਤ ਕੀਤਾ ਜਾ ਸਕੇ ਜੀ। ਪੰਜਾਬ ਅੱਜ ਬਹੁਤ ਗਹਿਰੇ ਸੰਕਟ ਦਾ ਸ਼ਿਕਾਰ ਹੈਗਾ, ਹਰ ਪਾਸੇ ਸੰਕਟ ਹੈਗਾ ਹੈ, ਕਿਸਾਨੀ ਦਾ ਸੰਕਟ ਹੈਗਾ ਹੈ, ਨੌਜਵਾਨਾਂ ਦਾ ਸੰਕਟ ਹੈਗਾ, ਨਸ਼ਿਆਂ ਦਾ ਸੰਕਟ ਹੈਗਾ ਹੈ, ਵਾਤਾਵਰਨ ਦਾ ਸੰਕਟ ਹੈ, ਵਿਦਿਆ ਦਾ ਸੰਕਟ ਹੈ, ਸਿਹਤ ਦਾ ਸੰਕਟ ਹੈਗਾ ਹੈ ਜੀ, ਤੇ ਪ੍ਰਸ਼ਾਸਨ ਦਾ ਸੰਕਟ ਹੈਗਾ ਹੈ, ਪੰਜਾਬ ਵਿੱਚ ਬਹੁਤ ਚਰਫੇ ਸੰਕਟ ਘਿਰਿਆ ਹੋਇਆ ਹੈਗਾ, ਇਸ ਸੰਕਟ ਵਿੱਚ ਜੋ ਜੜ੍ਹਾਂ ਨੇ ਉਹ 5-10-20 ਸਾਲ ਦੇ ਇਤਿਹਾਸ ਵਿੱਚ ਨਹੀਂ ਬਲਕਿ ਪੰਜਾਬ ਦੇ 47 ਤੋਂ ਪਹਿਲਾਂ ਤੇ 47 ਤੋਂ ਬਾਅਦ ਦੇ ਇੱਕ ਲੰਬੇ ਚੌੜੇ ਇਤਿਹਾਸਕ ਘਟਨਾਵਾਂ ਦੇ ਵਿੱਚ ਪਿਆ ਹੈਗਾ, ਉਹਨਾਂ ਘਟਨਾਵਾਂ ਵੱਲ ਕਿਸੇ ਵੀ ਪਾਰਟੀ ਦਾ ਕੋਈ ਧਿਆਨ ਨਹੀਂ ਹੈਗਾ, ਔਰ ਸਿਰਫ ਲਿਪਾ ਪੋਚੀ ਕਰਕੇ ਜਾਂ ਸੁਰਖੀ ਬਿੰਦੀ ਲਾ ਕੇ ਇਸ ਪੰਜਾਬ ਨੂੰ ਇਹ ਮੁੜ ਕੇ ਫੇਰ ਲੋਕਾਂ ਨਾਲ ਵਾਅਦੇ ਕਰਦੇ ਨੇ ਕਿ ਪੰਜਾਬ ਨੂੰ ਚੰਗਾ ਬਣਾ ਦਾਂਗੇ, ਪੰਜਾਬ ਨੂੰ ਸੁਰੱਖਾ ਬਣਾ ਦਾਂਗੇ, ਪੰਜਾਬ ਨੂੰ ਤਬਦੀਲੀ ਲਿਆ ਦਿਆਂਗੇ ਜੀ, ਇਹਨਾਂ ਸਭ ਦੇ ਦਾਅਵੇ ਵੀ ਹੈਗੇ ਆ, ਸਭ ਦੇ ਵਾਅਦੇ ਵੀ ਹੈਗੇ ਆ ਜੀ। ਦੇਖੋ ਪੰਜਾਬ ਜੋ ਅੱਜ ਹੈਗਾ ਹੈ, ਇਹ ਪੰਜਾਬ ਅੱਜ ਜੋ ਪੰਜਾਬ ਦੀ ਹਾਲਤ ਹੈਗੀ ਹੈ, ਇਹ ਕੋਈ ਅੱਜ ਨੀ ਬਣੀ, ਇਹਦੀਆਂ ਜੜ੍ਹਾਂ 47 ਤੋਂ ਪਹਿਲਾਂ ਤੇ 47 ਤੋਂ ਬਾਅਦ ਦੀਆਂ ਘਟਨਾਵਾਂ ਪਈਆਂ ਨੇ, ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ ਹੈਗਾ ਜੀ। 47 ਵਿੱਚ ਜਦੋਂ ਪੰਜਾਬ ਜੋ ਹਿੰਦੁਸਤਾਨ ਆਜ਼ਾਦ ਹੋਇਆ ਤਾਂ ਜਦੋਂ ਵੰਡ ਹੋਈ ਮੁਲਕ ਦੀ ਤਾਂ ਕੋਈ ਹਿੰਦੁਸਤਾਨ ਨੀ ਵੰਡਿਆ ਗਿਆ, ਪੰਜਾਬ ਵੰਡਿਆ ਗਿਆ ਸੀ, ਬੰਗਾਲ ਅਸਲ ਚ ਬੰਗਾਲ ਵੰਡਿਆ ਗਿਆ ਸੀ ਜੀ, ਬਿਲਕੁਲ। ਇਹ 40% ਦੇ ਕਰੀਬ ਵਸੋਂ ਪੰਜਾਬੀਆਂ ਦੀ ਉਸ ਲੈਂਦੇ ਪੰਜਾਬ ਤੋਂ ਲੈ ਕੇ ਚੱਲਦੇ ਪੰਜਾਬ ਵੱਲ ਆਈ ਹੈਗੀ, ਬੇਘਰ ਹੋ ਕੇ ਆਈ ਹੈ, ਸਭ ਕੁਛ ਛੱਡ ਛੱਡ ਕੇ ਆਈ ਹੈਗੀ ਹੈ, ਬੜੀ ਖਸਤਾ ਹਾਲਤ ਵਿੱਚ ਸੀਗੀ
जी उस वेले जो आजादी तो पहला मुजाकरात चले ने कारवाई चली हैगी है कांग्रेस नाल। उस विच कांग्रेस सरकार ने कुछ वादे किए थे पंजाबियों नाल, खास तौर से सिखां नाल, कि आजादी तो बाद थानू आ कुछ दिता जाऊगा, एक आजादाना हस्तियारा खेता एक पंजाब दिता जाऊगा। उस तो बाद लगातार जरा पंजाबी कौम का या वैसे कौम का कह लो जरा मंग सी ना सिर्फ अनगौलिया किया गया बल्कि इसको बुरी तरह पैर तरड़िया गया है। पंजाब की पहली गल जी पहली वंड हुई है वह बड़ी गैर कुदरती वंड हुई है, जिमें किसी शरीर को अद्धा अद्धा चीर के पासे पासे करता जाता है। पंजाबी कौम का वड्डा हिस्सा वह दूजे पासे रह गया है और बड़ी दुख तकलीफ नाल बड़ी बड़े बड़े कष्ट नाल पंजाबी कौम वड्डी गई हैगी है। उस तो बाद जो वादे थे उन्हों तो मुनकर होया गया है, जो एक आजाद मुल्क एक खुली फिजा बिच जो पंजाब ने बदना फुलना सेगा जा पंजाब ने अपने हक मारने से पंजाबियों ने एक आजाद होने का एक एहसास होना सेगा उसका लगातार उल्लंघन किया गया है। मिसाल के तौर पर जो भाषा के आधार से सूबे का गठन करना सेगा तो पंजाब को सारे सूबे का गठन कर दिता गया, पर पंजाब गठन जिहड़ा सेगा वो ना सिर्फ वो बहुत देर बाद किया गया बल्कि एक बहुत तिखी जद्दोजहद के बाद जिस 65,000 के करीब लोग जेलां च गए ने, लाठीचार्ज होए ने, गोलियां चलियां ने और पंजाब के दो जो मुख फिरके सीगे पंजाबी कौम के हिंदू ते सिखां दे विचकार एक त्रेड़ पाई गई, एक बेविश्वासी का माहौल पैदा किया गया, एक बेभरोसगी का माहौल पैदा किया गया, हिंदू भाईचारे को बरगला के एक लॉबी वालों हरियाणे विच भी ते पंजाब विच भी अपनी मात भाषा नाल मतलब एक किस्म की गदारी करके मात भाषा पंजाबी थां हिंदी लिखाने लिए उकसाया गया ते एक बहुत पूरी तरह पंजाबी कौम की पंड करन की कोशिश की गई। यह गल जुड़ी है कि पंजाब का समावेशी सभ्याचार सेगा कल्चर सेगा उस दिन की चाल नूं कामयाब नहीं होने दिता, जिथे काहट विच हिंदू हिंदू भाईचारे जो 28% लोगों ने अपनी मात भाषा हिंदी लिखाई थी उत्थे 2011 का जो हिंदू भाईचारे 98% लोगों ने अपनी मात भाषा पंजाबी लिखाई हैगी है। एक चंगा लक्षण है पंजाबी कौम के उभरन का, पंजाबी कौम के चालों विचों बाहर निकलन का जी। डॉक्टर गांधी जिवें तुसीं गल कीती है जो पंजाबी सूबा दिता भी गया धक्का किया गया जी, पंजाब के जो पंजाबी बोलते इलाके से कांगड़े तो लैके करनाल तक होर भी बहुत दिल्ली न लगते थे जा लगते थे वो पंजाब को खोले गए। पंजाब राजधानी जी पंजाब की धरती से बड़ी थी, पंजाब के पिंड जाड़ के बड़ी थी, वो पंजाब को खोले गई। जेडे पंजाब के पानिया का कंट्रोल से जरा कि तुग बजरा प्रोजेक्ट के वेले जरा कि मद्रास प्रेजिडेंसी टूटन से तमिलनाडु स्टेट मैसूर स्टेट आंध्र स्टेट के रूप पक्षों के सामने आया थे उस वे तुग बजरा प्रोजेक्ट का जरा मतलब कंट्रोल से और रिपेरियम राज थे जो मैसूर से आंध्र स्टेट उन्होंने दिता से उस कोई भी हिस्सा पत्ती नहीं दिती गई थी तमिलनाडु स्टेट को, पर पंजाब गैर रिपेरियम राज्यों मतलब जे दिल्ली ने खुद अपने अपने अंडर जो साखरा नंगल प्रोजेक्ट से साखरा ब्यास सैटलमेंट बोर्ड से वो पंजाब को खो के आप रख लिया है। पंजाब पांच आबां की धरती हैगी है, पंजाब पंजाब का ना ही पानी के नाते पिया होया है, साढ़े पानी जे खो के वो जे नॉन रिपेरियल राज है राजस्थान वर्गे दिल्ली वर्गे या हरियाणे वर्गे इन्हें सब नूं दे दिता गया। तुसीं हैरान होवोगे कि पंजाब को कुल 1.56 लाख एकड़ फुट पानी हैगा है, ये जेड़ा पंजाब बहुत बड़ा हिस्सा 50% तो ज्यादा हिस्सा 1955 हरी के पत्थर तो दो नहर कढ़ के राजस्थान जिहड़ी कि बिल्कुल नॉन रिपेरियन राज हैगा है उसनों बिना किसी मुल तो बिना किसी मुआवजे तो वो दे दिता गया, जो पंजाब का सरासर धक्का हैगा। पंजाबी लोगों को अपने 3.5 लाख ट्यूबवैल ला के अज जमीन की सब तो हेठली परत तो पानी खिंचा जा रहा सिंचाई वास्ते जिहड़ा कि बहुत घातक है, जिसका मतलब यह है कि 15 साल तक
ਉਹ ਪਾਣੀ ਜਦੋਂ ਮੁੱਕੂ ਆ ਜਿਹਦੇ ਵਿਗਿਆਨੀਆਂ ਵੱਲੋਂ ਸੰਭਾਵਨਾਵਾਂ ਪ੍ਰਗਟ ਕੀਤੀਆਂ ਜਾ ਰਹੀਆਂ ਨੇ ਤਾਂ ਪੰਜਾਬ ਬਿਲਕੁਲ ਬੰਜਰ ਹੋ ਜਾਊਗਾ, ਪੰਜਾਬ ਨੂੰ ਹਿਜਰਤ ਕਰਨੀ ਪੈਣੀ ਹੈ, ਪੰਜਾਬ ਨੂੰ ਪੰਜਾਬ ਛੱਡ ਕੇ ਜਾਣਾ ਪੈਣਾ ਕਿਸਾਨਾਂ ਤੋਂ ਲੈ ਕੇ ਹਰ ਹਰ ਵਿਅਕਤੀ ਵਾਸਤੇ। ਪੰਜਾਬ ਚ ਪੀਣ ਵਾਲਾ ਪਾਣੀ ਨੀ ਹੋਣਾ, ਆਉਣ ਵਾਲੀਆਂ ਨਸਲਾਂ ਵਾਸਤੇ ਪੀਣ ਵਾਲਾ ਪਾਣੀ ਨੀ ਹੋਣਾ। ਉਸ ਪੰਜਾਬ ਜਿਹੜਾ ਕਿ ਪਾਣੀਆਂ ਦਾ ਪੰਜਾਬ ਸੀ, ਜਿਹਦਾ ਨਾਂ ਹੀ ਪੰਜ ਆਬ ਸੀਗਾ, ਉਸ ਪੰਜਾਬ ਨੂੰ ਬੰਜਰ ਬਣਾਇਆ ਜਾ ਰਿਹਾ ਹੈਗਾ। ਤੇ ਇਸ ਤੋਂ ਇਲਾਵਾ ਜਿਹੜੇ ਬਾਕੀ ਹੋਰ ਪੰਜਾਬ ਦੇ ਮੁੱਦੇ ਹੈਗੇ ਆ, ਉਹਨਾਂ ਦੀ ਜੇ ਆਪਾਂ ਗੌਰ ਕਰੀਏ ਤਾਂ ਤੁਸੀਂ ਦੇਖੋਗੇ ਕਿ ਪੰਜਾਬ ਵਿੱਚ 78 ਤੋਂ ਲੈ ਕੇ 95 ਤੱਕ ਇੱਕ ਸਾਜਿਸ਼ ਤਹਿਤ ਪੂਰੇ ਪੰਜਾਬ ਨੂੰ ਪਲ ਦੀ ਪੱਟੀ ਵਿੱਚ ਝੋਕਿਆ ਗਿਆ, ਜਿਹਦੇ ਵਿੱਚ ਪੰਜਾਬ ਤੱਕ ਬਹੁਤ ਬੁਰੀ ਤਰ੍ਹਾਂ ਘਾਣ ਹੋਇਆ, ਪੰਜਾਬ ਦੀ ਆਰਥਿਕਤਾ ਦਾ, ਪੰਜਾਬ ਦੇ ਸਮਾਜਿਕ ਜੀਵਨ ਦਾ ਘਾਣ ਹੋਇਆ ਹੈਗਾ। ਲੱਖਾਂ ਲੋਕੀ ਮੌਤ ਦੀ ਭੇਟ ਚੜੇ ਹੈਗੇ ਆ, ਲੱਖਾਂ ਲੋਕੀ ਘਰੋਂ ਬੇਘਰ ਹੋਏ ਹੈਗੇ ਆ, ਲੱਖਾਂ ਲੋਕਾਂ ਦਾ ਕਤਲੇਆਮ ਹੋਇਆ ਹੈਗਾ ਆ, ਸਿੱਖਾਂ ਦਾ ਹਜ਼ਾਰਾਂ ਸਿੱਖਾਂ ਦਾ ਜਿਹੜੀ ਖਾਲਸਾ ਮਿਸ਼ਨ ਕਮੇਟੀ ਰਿਪੋਰਟ ਹੈਗੀ ਹੈ ਉਹਦੇ ਮੁਤਾਬਕ ਝੂਠੇ ਪੁਲਿਸ ਮੁਕਾਬਲੇ ਕਤਲੇਆਮ ਕੀਤਾ ਗਿਆ, ਦਰਬਾਰ ਸਾਹਿਬ ਢਾਇਆ ਗਿਆ, ਦਿੱਲੀ ਦੰਗੇ ਹੋਏ, ਹਿੰਦੂਆਂ ਤੇ ਸਿੱਖਾਂ ਵਿਚਕਾਰ ਇੱਕ ਤਰੇੜ ਪਾਈ ਗਈ, ਇੱਕ ਮਤਲਬ ਵਿਸ਼ਵਾਸ ਬੇਭਰੋਸਗੀ ਪੈਦਾ ਕੀਤੀ ਗਈ। ਇਹ ਦੋ ਕੌਮਾਂ ਦੇ ਮਤਲਬ ਜਿਹੜੀ ਇੱਕ ਭਾਈ ਜਿਹੜੀ ਪੰਜਾਬੀ ਕੌਮ ਹੈਗਾ ਉਹਨੂੰ ਉਹਦੀ ਜਿਹੜੀ ਏਕਤਾ ਸੀ, ਉਹਦੀ ਜਿਹੜੀ ਇੱਕ ਨੌ ਮਾਸ ਦਾ ਰਿਸ਼ਤਾ ਸੀਗਾ, ਉਹਨੂੰ ਵੀ ਮਤਲਬ ਬਿਲਕੁਲ ਉਹਨੂੰ ਖਤਮ ਕਰਨ ਦੀ ਜਾਂ ਉਹਦੇ ਚ ਪੂਰੀ ਤਰ੍ਹਾਂ ਦਫੇੜ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਔਰ ਨਾਲ ਦੀ ਨਾਲ ਜਿਹੜਾ ਪਾਣੀਆਂ ਵਾਲੇ ਧੱਕਾ ਸੀਗਾ ਇਸੀ ਸਮੇਂ ਦੌਰਾਨ ਉਹ ਜਿਹੜਾ ਉਹ ਚਾਲੂ ਰੱਖਿਆ ਗਿਆ, ਇੰਦਰਾ ਵਾਰਡ ਰਾਹੀਂ ਜਿਹੜਾ ਬਾਕੀ ਦਾ ਬਚਦਾ 80 ਲੱਖ ਏਕੜ ਵੋਟ ਦਿੱਤਾ ਰਾਜਸਥਾਨ ਨੂੰ, ਤੇ ਬਾਕੀ ਜਿਹੜਾ ਬਚਿਆ ਹੈਗਾ ਹੈ 70 ਲੱਖ ਏਕੜ ਫੁੱਟ, ਉਹਦੇ ਚੋਂ ਇੰਦਰਾ ਗਾਂਧੀ ਨੇ ਸ੍ਰੀਮਤੀ ਇੰਦਰਾ ਗਾਂਧੀ ਨੇ ਇੱਕ ਬੜੇ ਤੱਕੜ ਨੁਕਤੇ ਰਾਹੀਂ ਕਾਂਗਰਸੀ ਮੁੱਖ ਮੰਤਰੀ ਦਲਾਰਾ ਸਿੰਘ ਦੇ ਗਲ ਗੂਠਾ ਦੇ ਕੇ ਉਹ ਪਾਣੀ ਦੀ ਵੰਡ ਪੰਜਾਬ ਦੇ ਵਿਰੁੱਧ ਕਰਵਾਈ ਗਈ। ਪੰਜਾਬ ਦੇ ਵਿਰੁੱਧ ਉਹ ਪਾਣੀ, ਪੰਜਾਬ ਦੇ ਹੱਕਾਂ ਦੇ ਖਿਲਾਫ਼ ਉਹ ਪਾਣੀ ਵੱਢਿਆ ਗਿਆ, ਜਿਹਦੇ ਚ 30 ਲੱਖ ਏਕੜ ਫੁੱਟ ਪੰਜਾਬ ਤੋਂ, 30 ਲੱਖ ਏਕੜ ਫੁੱਟ 35 ਲੱਖ ਏਕੜ ਫੁੱਟ ਪੰਜਾਬ ਨੂੰ, 35 ਲੱਖ ਏਕੜ ਫੁੱਟ ਹਰਿਆਣੇ ਨੂੰ, 2 ਲੱਖ ਏਕੜ ਫੁੱਟ ਦਿੱਲੀ ਨੂੰ, ਤੇ ਬਾਕੀ 6.5 ਲੱਖ ਏਕੜ ਫੁੱਟ ਜੰਮੂ ਕਸ਼ਮੀਰ ਨੂੰ। ਇਹ ਅਸਲ ਜੰਮੂ ਕਸ਼ਮੀਰ ਤੋਂ ਪਾਣੀ ਦਿੱਤਾ ਗਿਆ, ਉਹ ਵੀ ਪਾਣੀ ਜਾਇਜ਼ ਸੀਗਾ ਕਿਉਂਕਿ ਉਹ ਰਿਪੇਰੀਅਨ ਰਾਜ ਸੀਗਾ, ਰਾਵੀ ਉੱਥੋਂ ਹੋ ਕੇ ਆਉਂਦੀ ਸੀਗੀ, ਬਾਕੀ ਸਾਰਾ ਪਾਣੀ ਮੁੜ ਕੇ ਫਿਰ ਗੈਰ ਰਿਪੇਰੀਅਨ ਰਾਜਾਂ ਤੇ ਦਿੱਤਾ ਗਿਆ। ਸੋ ਪੰਜਾਬ ਨਾਲ ਸ਼ੁਰੂ ਤੋਂ ਹੀ ਜੋ ਇਹ ਵਿਤਕਰਾ ਇੱਕ ਧੱਕਾ ਇੱਕ ਮਤਲਬ ਪੰਜਾਬੀਆਂ ਨਾਲ ਕੀਤਾ ਜਾ ਰਿਹਾ ਹੈਗਾ, ਉਹ ਮੁੱਦੇ ਬਹੁਤ ਵੱਡੇ ਨੇ। ਉਹਨਾਂ ਮੁੱਦਿਆਂ ਕਰਕੇ ਪੰਜਾਬ ਬੰਜਰ ਬਣ ਕੇ ਕਗਾਰ ਤੇ ਖੜਾ ਹੈਗਾ, ਪੰਜਾਬ ਅਕਾਲੀ ਦੇ ਕਗਾਰ ਤੇ ਖੜਾ ਹੈਗਾ। ਪੰਜਾਬ 1,85,000 ਕਰੋੜ ਰੁਪਏ ਦਾ ਕਰਜ਼ਾਈ ਹੈਗਾ ਹੈ। ਇੱਦਾਂ ਦੇ ਪੰਜਾਬ ਵਿੱਚ ਜੋ ਪਾਰਟੀ ਇਹ ਕਲੇਮ ਕਰਦੀ ਹੈ ਕਿ ਮੈਂ 2017 ਵਿੱਚ ਅਚਾਨਕ ਆ ਕੇ ਪੰਜਾਬ ਨੂੰ ਸਵਰਗ ਬਣਾ ਦੂੰਗੀ ਜਾਂ ਪੰਜਾਬ ਦੇ ਮਸਲੇ ਹੱਲ ਕਰ ਦੂੰਗੀ, ਉਵੇਂ ਸਮਝ ਹੀ ਨਹੀਂ ਹੈਗੀ ਹੈ ਕਿ ਪੰਜਾਬ ਦੇ ਜਿਹੜੇ ਜ਼ਖਮ ਨੇ ਇਹ ਕਿੰਨੇ ਡੂੰਘੇ ਨੇ, ਪੰਜਾਬ ਜਿਹੜੇ ਸੰਕਟ ਹੈ ਇਹਦੀ ਗਹਿਰਾਈ ਕਿੰਨੀ ਹੈਗੀ ਹੈ, ਇਹਦੀ ਗੰਭੀਰਤਾ ਕਿੰਨੀ ਹੈਗੀ ਹੈ। ਉਹ ਪਾਰਟੀਆਂ ਸਿਰਫ ਚੁਣਾਵੀ ਰਾਜਨੀਤੀ ਜਿਹੜੀ ਹੈਗੀ ਹੈ, ਉਹ ਜੋ ਜੁਮਲੇਬਾਜ ਰਾਜਨੀਤੀ ਹੈ ਉਹਦੇ ਵਿੱਚ ਲੋਕਾਂ ਨੂੰ ਉਲਝਾ ਕੇ, ਪੰਜਾਬੀ ਲੋਕਾਂ ਨੂੰ ਬੇਵਕੂ ਬਣਾ ਕੇ ਸਿਰਫ ਸੱਤਾ ਦੇ ਕਾਬਜ਼ ਹੋਣ ਦੇ ਮਨਸੂਬੇ ਪਾਲ ਰਹੀਆਂ ਨੇ। ਇਸ ਤੋਂ ਵੱਧ ਇਹਨਾਂ ਪੰਜਾਬ ਵਾਸਤੇ ਕੁਛ ਵੀ ਨਹੀਂ ਹੈ। 2-3 ਸਾਲ ਦਾ ਜਿੰਨਾ ਪ੍ਰਚਾਰ ਕੀਤਾ ਸਾਰੀਆਂ ਪਾਰਟੀਆਂ ਵੱਲੋਂ, ਇਹ ਸਾਰਾ ਕੁਛ ਕਿਹਾ ਜਾ ਰਿਹਾ, ਪਰ ਇਹਦੇ ਵਿੱਚੋਂ ਪੰਜਾਬ ਗਾਇਬ ਹੈ, ਪੰਜਾਬ ਦੇ ਮੁੱਦੇ ਗਾਇਬ ਹੈ, ਪੰਜਾਬ ਦੇ ਮੁੱਦਿਆਂ ਦੀ ਗੰਭੀਰਤਾ ਗਾਇਬ ਹੈ, ਜਿਹਦਾ ਵੀ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਹੈਗਾ। ਔਰ 2017 ਵਿੱਚ ਪੰਜਾਬ ਵਾਸਤੇ ਕੁਛ ਵੀ ਨਹੀਂ ਰੱਖਿਆ ਹੋਇਆ, ਸਵਾਏ ਇਸ ਗੱਲ ਤੋਂ ਕਿ ਇੱਕ ਬੰਦੇ ਚਾਹੇ ਕਾਂਗਰਸ ਆ ਜਾਵੇ ਚਾਹੇ ਆਪ ਆ ਜਾਵੇ, ਇਹ ਸੱਤਾ ਦੇ ਕਾਬਜ਼ ਹੋ ਜਾਣਗੇ, ਪਰ ਪੰਜਾਬ ਦਾ ਕੁਛ ਵੀ ਸਵਾਰਨ ਦੇ ਕਾਬਲ ਨਹੀਂ ਹੈਗੇ ਜੀ। ਡਾਕਟਰ ਗਾਂਧੀ, ਜਿਵੇਂ ਤੁਸੀਂ ਸਾਰੀ ਗੱਲਬਾਤ ਕੀਤੀ ਹੈ, ਤੁਸੀਂ ਇਹਨੂੰ ਪੂਰਾ ਇਤਿਹਾਸ ਦੇ ਨਾਲ ਵੇਰਵੇ ਸਹਿਤ ਤੁਸੀਂ ਦੱਸਿਆ ਕਿ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਦੀ ਜੜ ਕਿੱਥੇ ਲਾਏ ਕਰਦੀ ਹੈ, ਅਤੇ ਜੇ ਅਸੀਂ ਇਹਨਾਂ ਦੇ ਸਲਿਊਸ਼ਨ ਵੱਲ ਨੂੰ ਵਧਣਾ ਹੋਵੇ ਤਾਂ ਜਿਵੇਂ ਤੁਸੀਂ 1966 ਦੇ ਰੀਆਰਗਨਾਈਜੇਸ਼ਨ ਐਕਟ ਦੀ ਗੱਲ ਕੀਤੀ ਹੈ, ਇੰਦਰਾ ਅਵਾਰਡ ਦੀ ਗੱਲ ਕੀਤੀ ਹੈ, ਅਤੇ ਜਿਹੜੀਆਂ ਇਹ ਧਾਰਾਵਾਂ ਹੈਗੀਆਂ ਨੇ ਇਹਨਾਂ ਦੀ ਗੱਲ ਕੀਤੀ ਹੈ ਵੀ ਜਿਹੜੀਆਂ ਪੰਜਾਬ ਦੀ ਪ੍ਰੋਬਲਮ ਹੈ ਉਹਦੀਆਂ ਜੜ੍ਹਾਂ ਇੱਥੇ ਲਾਈ ਕਰਦੀਆਂ ਨੇ, ਤਾਂ ਕੀ ਤੁਸੀਂ, ਮੇਰਾ ਜਿਹੜਾ ਸਵਾਲ ਹੈ, ਮਤਲਬ ਤੁਸੀਂ ਹਾਂ ਜਾਂ ਨਾ 'ਚ ਵੀ ਜਵਾਬ ਦੇ ਸਕਦੇ ਹੋ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਹਾਡੀ ਸਰਕਾਰ ਬਣਦੀ ਹੈ ਭਾਵੇਂ ਉਹ ਕੋਲੀਸ਼ਨ ਗਵਰਨਮੈਂਟ ਹੋਵੇ, ਕੀ ਤੁਸੀਂ ਇਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰੋਂਗੇ, ਅਤੇ ਕੀ ਜਿਹੜੀਆਂ ਇਹ ਧਾਰਾਵਾਂ ਨੇ, ਇਹ ਆਰਗਨਾਈਜੇਸ਼ਨ ਐਕਟ ਹੈ ਜਾਂ ਇੰਦਰਾ ਐਕਟ ਹੈਗਾ ਜਾਂ ਜਿਹੜਾ ਕਿ ਇਹਨਾਂ ਨੂੰ ਸਕ੍ਰੈਪ ਕਰਨ ਦੀ ਜਿਹੜੀ ਲਾਈਨ ਹੈ ਉਹਨੂੰ ਤੁਸੀਂ ਅੱਗੇ ਪਰਸਿਊ ਕਰੋਗੇ?
ਮੈਂ ਕਹਿੰਦਾ ਮੈਂ ਜੀ ਮੈਨੂੰ ਨਹੀਂ ਲੱਗਦਾ ਕੋਈ ਹੋਰ ਕੋਈ ਸੋਲੂਸ਼ਨ ਹੈਗਾ ਵੀ ਇਹ ਜਿਹੜੀਆਂ ਧਾਰਾਵਾਂ ਨੇ ਇਹਨਾਂ ਨੂੰ ਮੁੱਢੋਂ ਹੀ ਜੇ ਖਾਰਜ ਕੀਤਾ ਜਾਵੇ ਉਹਦੇ ਤੋਂ ਬਿਨਾਂ। ਮੈਂ ਕਹਿੰਦਾ ਜੀ ਤੁਸੀਂ ਤਾਂ ਸਾਡੀ ਗੱਲ ਕਰਦੇ ਹੋ, ਦੁੱਖ ਦੀ ਗੱਲ ਹੈ ਕਿ ਉਹ ਪੰਥਕ ਧਿਰਾਂ ਜਿਹੜੀਆਂ ਲਗਾਤਾਰ ਮਤਲਬ ਇਹਨਾਂ ਮੰਗਾਂ ਤੇ ਜਾਂ ਇਹਨਾਂ ਮੁੱਦਿਆਂ ਦੇ ਉੱਤੇ ਸੰਘਰਸ਼ ਕਰਦੀਆਂ ਰਹੀਆਂ ਨੇ, ਆਪਣੇ ਵਿਚਾਰ ਰੱਖਦੀਆਂ ਨੇ, ਅੱਜ ਉਹ ਪੰਥਕ ਧਿਰਾਂ ਬਿਲਕੁਲ ਚੁੱਪ ਨੇ। ਉਹਨਾਂ ਨੂੰ ਵੀ ਪੰਜਾਬ ਦਾ ਜਿਹੜਾ ਮਸਲਾ ਹੈਗਾ ਉਹ ਸਿਰਫ ਉਹ ਜਿਹੜੇ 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 ਪ੍ਰਸ਼ਾਸਨਿਕ ਮਸਲੇ ਹੈਗੇ ਆ ਪੰਜਾਬ ਦੇ ਰਾਜ ਕਰਨ ਦੇ ਢੰਗ ਦੇ ਤਰੀਕਾ ਤੌਰ ਤਰੀਕੇ ਹੈਗੇ ਉਹਨਾਂ ਤੱਕ ਸੀਮਤ ਨੇ, ਜਿੱਥੋਂ ਪੰਜਾਬ ਦੇ ਮਸਲੇ ਪੈਦਾ ਹੁੰਦੇ ਨੇ ਜੇ ਜੋ ਉਹਦੀਆਂ ਜੜ੍ਹਾਂ ਨੇ ਉਸ ਤੱਕ ਕੋਈ ਜਾਣ ਨੂੰ ਕੋਈ ਸਨਾਚਾ ਕਰਨਾ ਦੂਰ ਹੈਗਾ, ਜ਼ਿਕਰ ਵੀ ਨੀ ਕੋਈ ਕੋਈ ਕਿਤੇ ਕਿਤੇ ਹੋ ਰਿਹਾ। ਅਖਬਾਰਾਂ ਬੜੇ ਮਤਲਬ ਸਹੀ ਤੌਰ ਤੇ ਉਹਨਾਂ ਦੇ ਮਤਲਬ ਸਹੀ ਤੌਰ ਤੇ ਵੀ ਕੁਛ ਜ਼ਿਕਰ ਹੋ ਰਿਹਾ ਹੈਗਾ ਹੈ ਜੀ, ਤੇ ਇਹਦੀ ਜਿਹੜੀ ਜਿਹੜੀ ਜੜ ਹੈਗੀ ਹੈ ਉਸ ਤੇ ਜਦ ਤੱਕ ਨਹੀਂ ਪਹੁੰਚਿਆ ਜਾਂਦਾ ਜਾਂ ਉਸ ਤੇ ਸੰਘਰਸ਼ ਨਹੀਂ ਕੀਤਾ ਜਾਂਦਾ, ਇੱਕ ਨਵੀਂ ਅਸੀਂ ਅੱਗੇ ਮੈਨੀਫੈਸਟੋ ਜੋ ਅਸੀਂ ਆਪਣਾ ਜਾਰੀ ਕੀਤਾ ਹੈਗਾ ਜਿਹਨੂੰ ਆਪਾਂ ਵਿਜ਼ਨ ਡਾਕੂਮੈਂਟ ਕਹਿੰਦੇ ਹੈਗੇ ਚੰਡੀਗੜ੍ਹ ਗੋਲਮੇਜ਼ ਕਾਨਫਰੰਸ ਕਰਕੇ, ਅਸੀਂ ਉਹਦੀਆਂ ਤਿੰਨ ਮਦਾਂ ਨੇ ਜੀ, ਉਹਦੀਆਂ ਤਿੰਨ ਮਦਾਂ ਨੇ ਤੇ ਮੈਂ ਤੁਹਾਨੂੰ ਤੁਹਾਡੀ ਵਾਕਫੀਤ ਬਾਰੇ ਮੈਂ ਦੱਸ ਦਿੰਦਾ ਜੀ। ਬਿਲਕੁਲ ਪਹਿਲਾਂ ਵੀ ਵਾਂਟ ਇਹ ਜੈਨੂਅਨਲੀ ਫੈਡਰਲ ਇੰਡੀਆ, ਸਾਨੂੰ ਇੱਕ ਫੈਡਰਲ ਇੰਡੀਆ ਸੰਘੀ ਢਾਂਚੇ ਦੀ ਸਹੀ ਭਾਵਨਾ ਨੂੰ ਲਾਗੂ ਕਰਨ ਵਾਲਾ ਹਿੰਦੁਸਤਾਨ ਚਾਹੀਦਾ ਹੈਗਾ, ਕਹਿਣ ਨੂੰ ਨਹੀਂ ਕਥਨੀ ਵਿੱਚ ਪਾਕਿਸਤਾਨ ਨੂੰ ਚਾਹੀਦਾ ਹੈਗਾ, ਜਿਸ ਵਿੱਚ ਜਿਹੜੀ ਏਕਤਾ ਵਿੱਚ ਅਨੇਕਤਾ ਹੈਗੀ ਹੈ ਉਹ ਚ ਅਨੇਕਤਾ ਪ੍ਰਮੁੱਖ ਹੈਗੀ ਹੈ, ਏਕਤਾ ਦੋਵੇਂ ਹੈਗੀ ਹੈ। ਜਦ ਤੱਕ ਅਨੇਕਤਾ ਨੂੰ ਪੂਰੀ ਤਰ੍ਹਾਂ ਬਲੋਸਮ ਕਰਨ ਦਾ ਪੂਰੀ ਤਰ੍ਹਾਂ ਵਧਣ ਫੁੱਲਣ ਦੇ ਮੌਕੇ ਨਹੀਂ ਮਿਲਦੇ ਹੈਗੇ ਹੈ, ਆਪਣੀਆਂ ਆਪਣੀਆਂ ਜੋ ਇਲਾਕਾਈ ਭਾਸ਼ਾਈ ਜਾਂ ਧਾਰਮਿਕ ਜਾਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ ਉਹਨਾਂ ਦੀ ਸੱਭਿਆਚਾਰਕ ਆਕਾਂਕਸ਼ਾਵਾਂ ਨੇ ਉਹ ਪੂਰੀਆਂ ਹੋਣ ਦਾ ਖੁੱਲਾ ਸਮਾਨ ਨਹੀਂ ਮਿਲਦਾ ਹੈਗਾ, ਖੁੱਲਾ ਮਾਹੌਲ ਨਹੀਂ ਮਿਲਦਾ ਹੈਗਾ, ਉਸ ਤੱਕ ਇਹਦੀ ਏਕਤਾ ਜਾਂ ਅਨੇਕਤਾ ਸਿਰਫ ਨਾਰਾ ਹੀ ਬਣ ਕੇ ਰਹਿ ਜਾਂਦੀ ਹੈ, ਲੈਟਰਨ ਸਪਿਰਿਟ ਇਹ ਲਾਗੂ ਨਹੀਂ ਜਦ ਤੱਕ ਹੁੰਦੀ ਹੈਗੀ ਹੈ, ਉਸ ਤੱਕ ਪੰਜਾਬ ਦਾ ਕੀ ਕਿਸੇ ਵੀ ਸੂਬੇ ਦਾ ਕਿਸੇ ਵੀ ਕੌਮ ਦਾ ਜਿਹੜਾ ਮਸਲਾ ਹੈਗਾ ਉਹ ਹੱਲ ਨਹੀਂ ਹੁੰਦਾ ਹੈਗਾ ਹੈ। ਦੂਜਾ ਮੈਂ ਰਿਪੀਟ ਕਰਦਾ ਇਹ ਜੈਨੂਅਨਲੀ ਫੈਡਰਲ ਇੰਡੀਆ ਨੰਬਰ ਵਨ ਸਰ, ਨੰਬਰ ਟੂ ਵੀ ਵਾਂਟ ਟੂ ਡੈਮੋਕ੍ਰੇਟਾਈਜ਼ ਪੰਜਾਬ, ਅਸੀਂ ਪੰਜਾਬ ਦਾ ਜਮਹੂਰੀਕਰਨ ਕਰਨਾ ਹੈਗਾ, ਜਿਹੜੀ ਪ੍ਰਸ਼ਾਸਨ ਹੈਗਾ ਹੈ ਪੁਲਿਸ ਦਾ ਗੈਰ ਅਪਰਾਧੀਕਰਨ ਕਰਨਾ ਹੈਗਾ, ਪੁਲਿਸ ਦਾ ਗੈਰ ਸਿਆਸੀਕਰਨ ਕਰਨਾ ਹੈਗਾ ਹੈ, ਬਿਊਰੋਕਰੇਸੀ ਦਾ ਗੈਰ ਸਿਆਸੀਕਰਨ ਕਰਨਾ ਹੈਗਾ ਹੈ, ਉਹਨੂੰ ਲੋਕਾਂ ਦੇ ਨੇੜੇ ਲੈ ਕੇ ਆਉਣਾ ਹੈਗਾ ਹੈ, ਜਵਾਬ ਦੇ ਵਡਾਉਣਾ ਹੈਗਾ ਹੈ, ਔਰ ਬਿਊਰੋਕਰੇਸੀ ਨੂੰ ਅਸੀਂ ਪ੍ਰੋਫੈਸ਼ਨਲਾਈਜ਼ ਕਰਨਾ ਹੈਗਾ, ਪੁਲਿਸ ਨੂੰ ਪ੍ਰੋਫੈਸ਼ਨਲਾਈਜ਼ ਕਰਨਾ ਹੈਗਾ ਕਿ ਉਹ ਪ੍ਰੋਫੈਸ਼ਨਲ ਬਾਡੀ ਤਰ੍ਹਾਂ ਕੰਮ ਕਰ ਸਕਣ, ਜਿਹੜਾ ਹਲਕਾ ਕਲਚਰ ਟਾਈਪ ਦਾ ਜਿਹੜਾ ਕਲਚਰ ਪੈਦਾ ਕੀਤਾ ਉਹ ਖਤਮ ਕੀਤਾ ਜਾ ਸਕੇ, ਔਰ ਉਹ ਲੋਕਾਂ ਦੇ ਨੇੜੇ ਹੋਵੇ ਔਰ ਲੋਕਾਂ ਨੂੰ ਜਵਾਬ ਦੇ ਹੋਵੇ। ਤੀਜਾ ਸਭ ਤੋਂ ਵੱਡੀ ਗੱਲ ਇਹ ਕਿ ਅਸੀਂ ਪੰਜਾਬੀ ਸਮਾਜ ਨੂੰ ਡੈਮੋਕ੍ਰੇਟਾਈਜ਼ ਕਰਨਾ ਹੈਗਾ ਹੈ, ਇਹਨੂੰ ਮਾਡਰਨ ਬਣਾਉਣਾ ਹੈਗਾ ਹੈ, ਜਿਹਦੇ ਵਿੱਚ ਦੋ ਪ੍ਰਮੁੱਖ ਗੱਲਾਂ ਨੇ, ਇੱਕ ਤਾਂ ਹੈਗੀ ਹੈ ਕਿ ਜਾਤ ਪਾਤ ਦਾ ਜਿਸ ਤੇ ਸਾਡੇ ਸਾਡੇ ਵਿਰਸੇ ਵਿੱਚ ਸਾਡੀ ਵਿਰਾਸਤ ਵਿੱਚ ਸਾਡੀ ਗੁਰੂ ਸਾਹਿਬਾਨ ਦੀ ਸਿੱਖਿਆ ਵਿੱਚ ਬਹੁਤ ਮਹਾਨ ਮਤਲਬ ਇੱਕ ਖਜ਼ਾਨਾ ਪਿਆ ਹੈਗਾ ਜਿਹੜਾ ਕਿ ਹੁਣ ਤੱਕ ਵਰਤਿਆ ਨਹੀਂ ਗਿਆ, ਜਿਹਦੀ ਵਰਤੋਂ ਨਹੀਂ ਕੀਤੀ ਗਈ, ਤਾਂ ਪੰਜਾਬ ਜਿਹੜਾ ਪੰਜਾਬੀ ਸਮਾਜ ਆ ਜਾਤਾਂ ਪਾਤਾਂ ਗੋਤਾਂ ਵਿੱਚ ਵੱਟਿਆ ਹੋਇਆ ਹੈਗਾ ਹੈ, ਔਰ ਇੱਕ ਇੱਕ ਪਿੰਡ ਵਿੱਚ ਪੰਜ ਪੰਜ ਗੁਰਦੁਆਰੇ ਨੇ, ਪੰਜ ਪੰਜ ਧਰਮਸ਼ਾਲਾ ਨੇ, ਪੰਜ ਪੰਜ ਸ਼ਮਸ਼ਾਨ ਘਾਟਾਂ ਨੇ, ਔਰ ਇੱਕ ਜਿਹੜਾ ਮਨੁਵਾਦੀ ਬਿਰਤੀ ਹੈਗੀ ਹੈ ਜਿਹੜਾ ਸਿੱਖ ਧਰਮ ਦਾ ਵੀ ਹੁਣ ਪੂਰੀ ਤਰ੍ਹਾਂ ਤਕਰੀਬਨ ਮੁਕੰਮਲ ਬ੍ਰਾਹਮਣੀਕਰਨ ਹੋ ਚੁੱਕਿਆ ਹੈਗਾ, ਉਸ ਨੂੰ ਤੋੜ ਕੇ ਅਸੀਂ ਪੰਜਾਬੀ ਸਮਾਜ ਨੂੰ ਸਾਰੇ ਨੂੰ ਜੋੜਨਾ ਹੈਗਾ ਹੈ, ਉਹ ਇੱਕ ਉਹ ਅੱਧੀ ਲੜਾਈ ਸਾਡੀ ਪੰਜਾਬੀ ਸਮਾਜ ਦੇ ਵਿੱਚ ਪਈ ਹੈਗੀ ਹੈ, ਆਪਣੇ ਜਿਹੜੇ ਪੰਜਾਬ ਜਿਹੜੇ ਸਮਾਜ ਨੂੰ ਸੁਰੱਖਿਆ ਬਣਾਉਣਾ, ਜੀਵਨ ਜੋਗਾ ਬਣਾਉਣਾ ਹੈਗਾ, 21ਵੀਂ ਸਦੀ ਦਾ ਬਰਾਬਰੀ ਦਾ ਸਮਾਜ ਕਾਇਮ ਕਰਨਾ ਹੈਗਾ ਹੈ, ਇੱਕ ਉਹ ਲੜਾਈ ਸਾਡੀ ਹੈਗੀ ਹੈ ਜਿਹੜੀ ਜਿਹਨੂੰ ਆਪਾਂ ਕਹਿੰਦੇ ਹਾਂ ਡੈਮੋਕ੍ਰੇਟਾਈਜ਼ ਪੰਜਾਬੀ ਸੋਸਾਇਟੀ, ਪੰਜਾਬੀ ਸੋਸਾਇਟੀ ਦਾ ਜਮਹੂਰੀਕਰਨ ਕਰਨਾ ਹੈਗਾ, ਔਰ ਜਿੰਨੀਆਂ ਗੈਰ ਜਮਹੂਰੀ ਰਵਾਇਤਾਂ ਹੈਗੀਆਂ ਜਿਹੜੀਆਂ ਬਹੁਤ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਹੈਗੀਆਂ, ਜਿਹਦਾ ਜਿਹੜੀਆਂ ਗੁਰੂ ਸਾਹਿਬਾਨ ਨੇ ਖਤਮ ਕਰਨ ਦੀ ਨੀਂਹ ਰੱਖੀ ਸੀਗੀ, ਲੰਗਰ ਪੰਗਤ ਸੰਗਤ ਦੀ ਪ੍ਰਥਾ ਸ਼ੁਰੂ ਕਰਕੇ, ਮਾਨਸ ਕੀ ਦਾ ਸਭ ਏਕ ਪਹਿਚਾਰ ਨੂੰ ਕਹਿ ਕੇ, ਰਤਨ ਸਿੱਟੇ ਗੁਰੂ ਕੇ ਬੇਟੇ ਕਹਿ ਕੇ ਜੱਫੀ ਚ ਲੈ ਕੇ ਭਾਈ ਜੈਤੇ ਨੂੰ, ਜੋ ਇਹ ਰਵਾਇਤਾਂ ਪੰਜਾਬੀ ਸਮਾਜ ਵਿੱਚ ਬਹੁਤ ਹਾਂ ਪੱਕੀ ਰਵਾਇਤਾਂ ਪਈਆਂ ਨੇ, ਸਿੱਖ ਧਰਮ ਦੀ ਪੱਕੀ ਰਵਾਇਤਾਂ ਪਈਆਂ ਨੇ, ਸਾਡੇ ਗਦਰੀ ਬਾਬਿਆਂ ਦੀਆਂ, ਸ਼ਹੀਦ ਭਗਤ ਸਰਾਭਿਆਂ ਦੀਆਂ, ਜੋ ਇੱਕ ਜਾਤ ਪਾਤ ਰਹਿਤ ਪਾਤ ਜਿਹੜੀਆਂ ਆਸ਼ਾਵਾਂ ਸੀਗੀਆਂ ਉਹਨਾਂ ਦੇ ਅਨੁਕੂਲ ਉਹਨਾਂ ਦੇ ਅਨੁਸਾਰ ਹੀ ਅਸੀਂ ਪੰਜਾਬੀ ਸਮਾਜ ਦਾ ਜਮਹੂਰੀਕਰਨ ਕਰਨਾ ਹੈਗਾ। ਤੀਜਾ ਜੋ ਪੰਜਾਬ ਵਿੱਚ ਪਿਤਰੀ ਸੱਤਾ ਦੀ ਜਕੜ ਹੈਗੀ ਹੈ, ਜਿਸ ਕਰਕੇ ਭਰੂਣ ਹੱਤਿਆ ਵਰਗੇ ਜਾਂ ਹੋਰ ਔਰਤਾਂ ਦਾ ਜੋ ਦੁਰਵਿਵਹਾਰ ਹੁੰਦਾ ਹੈਗਾ
ਉਹ ਪਿਤਰੀ ਸੱਤਾ ਜੋ ਖਤਮ ਕਰਨਾ ਹੈਗਾ ਆ ਉਹਨੂੰ ਖਤਮ ਕਰਕੇ ਔਰਤਾਂ ਨੂੰ ਬਰਾਬਰ ਦੇ ਹੱਕ ਦੇਣੇ ਹੈਗੇ ਆ। ਔਰਤਾਂ ਪੰਜਾਬ ਦਾ ਅੱਧ ਨੇ, ਔਰਤਾਂ ਦੁਨੀਆਂ ਦਾ ਅੱਧ ਨੇ। ਜਦ ਤੱਕ ਔਰਤਾਂ ਨੂੰ ਖੁੱਲੇ ਸਮਾਜ ਮਰਦਾਂ ਵਾਂਗ ਪੂਰੇ ਹੱਕਾਂ ਨਾਲ ਉਡਾਰੀ ਮਰਨ ਦਾ ਮੌਕਾ ਨਹੀਂ ਮਿਲਦਾ, ਉਹਨਾਂ ਦੇ ਸਰੀਰਕ ਮਾਨਸਿਕ ਤੇ ਬੌਧਿਕ ਵਿਕਾਸ ਦੇ ਪੂਰੇ ਮੌਕੇ ਮੁਹੱਈਆ ਨਹੀਂ ਕੀਤੇ ਜਾਂਦੇ, ਜਦ ਤੱਕ ਔਰਤਾਂ ਨੂੰ ਜਿਹੜੀ ਉਹਨਾਂ ਦੇ ਪਿਤਰੀ ਸੱਤਾ ਦੀ ਜਕੜ ਹੈਗੀ ਹੈ ਜਿਹੜੀ ਕਿ ਬਹੁਤ ਤਕੜੀ ਹੈਗੀ ਹੈ। ਕੋਈ ਔਰਤ ਆਪਣੇ ਆਪ ਤਿੰਨ ਵਾਰ ਬਹੁਤ ਛੇਤੀ ਕਰਾ ਲਈ ਮੁੰਡਾ ਜੰਮਣ ਵਾਸਤੇ, ਜਿਹੜਾ ਫੀਮੇਲ ਉਹਦਾ ਇਨਫੈਂਟੀਸਾਈਡ ਨਹੀਂ ਕਰਾ ਲਈ, ਉਹਦਾ ਦਿਲ ਨਹੀਂ ਕਰਦਾ ਹੁੰਦਾ ਕਿ ਉਹ ਆਪਣੇ ਸਰੀਰ ਦੇ ਕਿਸੇ ਅੰਗ ਨੂੰ ਕੈਂਚੀਆਂ ਨਾਲ ਕਟਵਾ ਕੇ ਬਾਹਰ ਸਟਾਵੇ। ਉਹ ਇਸ ਕਰਕੇ ਕਰਵਾਉਂਦੀ ਹੈ ਕਿ ਉਹਦੇ ਦਿਮਾਗ ਵਿੱਚ ਸਮਾਜ ਨੇ ਬਿਠਾਇਆ ਹੋਇਆ ਹੈ, ਪੰਜਾਬੀ ਸਮਾਜ ਨੇ ਬਿਠਾਇਆ ਹੋਇਆ ਕਿ ਤੇਰੀ ਘਰ ਚ ਬੁੱਕਤ ਤਾਂ ਪੈਣੀ ਹੈ ਜਿਸ ਘਰ ਵਾਸਤੇ ਤੂੰ ਵਾਰਸ ਜਪ ਕੇ ਦੇਗੀ, ਮੁੰਡਾ ਜਪ ਕੇ ਦੇਗੀ। ਉਹ ਵਿਚਾਰੀ ਮਜ਼ਬੂਰੀ ਬਸ ਉਸ ਪਿਤਰੀ ਸੱਤਾ ਦੀ ਜਕੜ ਵਿੱਚ ਇੱਕ ਇਹ ਜਿਹੜਾ ਕੁਕਰਮ ਹੈਗਾ, ਇਹ ਜਿਹੜਾ ਪਾਪ ਹੈਗਾ ਉਹ ਕਰਦੀ ਹੈਗੀ ਹੈ। ਸੋ ਇਹੜਾ ਜਿਹੜੀਆਂ ਪੰਜਾਬੀ ਸਮਾਜ ਜੋ ਕੁਰੀਤੀਆਂ ਪਈਆਂ ਨੇ, ਜੋ ਪੰਜਾਬੀ ਸਮਾਜ ਜੋ ਪਛੜਾਪਣ ਪਿਆ ਹੈਗਾ ਹੈ, ਜੋ ਪਿਤਰੀ ਸੱਤਾ ਦੀ ਜਕੜ ਹੈ, ਜੋ ਮਨੁਵਾਦ ਦੀ ਜਕੜ ਹੈ, ਜੋ ਬ੍ਰਾਹਮਣਵਾਦ ਦੀ ਜਕੜ ਹੈ, ਉਹ ਤੋੜ ਕੇ ਵੀ ਪੰਜਾਬੀ ਤੋੜ ਕੇ ਹੀ ਪੰਜਾਬੀ ਸਮਾਜ ਨੇ ਸੁਰੱਖਾ ਜਿਉਣ ਜੋਗਾ ਇੱਕਵੀਂ ਸਹੀ ਦਾ ਪੰਜਾਬ ਬਣਨਾ ਹੈਗਾ ਹੈ। ਸਾਡੀ ਲੜਾਈ ਤਿੰਨ ਲੈਵਲ ਤੇ ਹੈਗੀ ਹੈ। ਵੀ ਵਾਂਟ ਫੈਡਰਲ ਇੰਡੀਆ, ਬਹੁਤ ਕਲੀਅਰਲੀ ਸੁਣ ਲੈ ਸਾਰੀ ਦੁਨੀਆ, ਵੀ ਵਾਂਟ ਫੈਡਰਲ ਇੰਡੀਆ, we want to democratize Punjabi administration, and thirdly and importantly we want to democratize Punjabi society. ਅਸੀਂ ਪੰਜਾਬੀ ਸਮਾਜ ਨੂੰ ਸੁਨੱਖਾ ਬਣਾਉਣਾ, ਜਿਉਣ ਜੋਗਾ ਬਣਾਉਣਾ, ਇੱਕੀਵੀਂ ਸਦੀ ਦਾ ਹਾਣ ਦਾ ਬਣਾਉਣਾ ਹੈਗਾ, ਜਿਹੜੇ ਲੋਕਾਂ ਦੀਆਂ ਇੱਕੀਵੀਂ ਸਦੀ ਚ ਯੂਥ ਦੀਆਂ ਆਕਾਂਕਸ਼ਾਵਾਂ ਨੇ, ਯੂਥ ਦੀਆਂ ਇਛਾਵਾਂ ਨੇ, ਲੋਕਾਂ ਦੀਆਂ ਇਛਾਵਾਂ ਨੇ, ਆਮ ਲੋਕਾਂ ਦੀਆਂ ਇਛਾਵਾਂ ਨੇ, ਬਜ਼ੁਰਗਾਂ ਦੀਆਂ ਇਛਾਵਾਂ ਨੇ, ਜਿਵੇਂ ਬਾਹਰੀ ਦੁਨੀਆਂ ਜਾ ਕੇ ਲੋਕੀ ਦੇਖਦੇ ਹੈਗੇ ਆ, ਉਹਨਾਂ ਦੇ ਅਨੁਸਾਰ ਉਹਨਾਂ ਦੇ ਅਨੁਸਾਰ ਹੀ ਪੰਜਾਬ ਬਣਾਉਣਾ ਹੈਗਾ। ਇਹ ਸਾਡਾ ਤੀਜਾ ਇਹਦਾ ਮੁੱਦਾ ਹੈਗਾ ਜੀ, ਮੇਨ ਜਿਹੜਾ ਅਸੀਂ ਪੰਜਾਬ ਵਾਸਤੇ ਰੱਖਿਆ ਹੈਗਾ ਜੀ। ਇਸ ਪ੍ਰਮੁੱਖ ਮੁੱਦਾ ਇਹ ਹੈਗਾ ਕਿ ਅਸੀਂ ਇੱਕੀਵੀਂ ਸਦੀ ਦਾ ਰੀਜਨਲਿਜ਼ਮ, ਖੇਤਰੀਵਾਦ ਨੂੰ ਖੇਤਰੀ ਚੋ ਉਹਨਾਂ ਨੇ ਉਸ ਖੇਤਰੀਵਾਦ ਦਾ ਫਾਇਦਾ ਉਠਾ ਕੇ ਖੇਤਰੀ ਆਕਾਂਕਸ਼ਾਵਾਂ ਦਾ, ਖੇਤਰੀ ਇਲਾਕਾਈ ਭਾਸ਼ਾਈ ਧਾਰਮਿਕ ਮੰਗਾਂ ਦਾ ਫਾਇਦਾ ਉਠਾ ਕੇ 25 ਦੀਆਂ ਕਾਪੀਆਂ ਜਲਾ ਕੇ ਇੱਕ ਉਹਨੂੰ ਵਰਤਿਆ ਗਿਆ। ਪਹਿਲੀ ਕਹਿੰਦਾ ਉਹ ਚ ਪੂਰੀ ਬੇਈਮਾਨੀ ਸੀ, ਕੁਛ ਹੱਦ ਤੱਕ ਜਾਨਦਾਰੀ ਵੀ ਸੀਗੀ, ਪਰ ਵਰਤਿਆ ਕਾਹਦੇ ਵਾਸਤੇ ਗਿਆ? ਹਿੰਦੁਸਤਾਨੀ ਰਾਜ ਤੇ ਹਿੰਦੁਸਤਾਨ ਦੇ ਸਾਧਨ ਸਰੋਤ ਸੀਗੇ, ਉਹਨਾਂ ਤੋਂ ਹਿੱਸਾ ਪੱਤੀ ਲੈਣ ਵਾਸਤੇ, ਆਪਣਾ ਹਿੱਸਾ ਲੈਣ ਵਾਸਤੇ, ਹਿੱਸਾ ਪਵਾਉਣ ਵਾਸਤੇ ਉਹ ਵਰਤਿਆ ਗਿਆ। ਚਾਹੇ ਉਹ ਪੰਜਾਬ ਚ ਬਾਦਲ ਹੋਣ, ਚਾਹੇ ਕਿਤੇ ਚਟਾਲੇ ਹੋਣ, ਚਾਹੇ ਕਿਤੇ ਜੈਲਲਤਾ ਹੋਵੇ, ਉਹ 21ਵੀਂ ਸਦੀ ਦਾ ਜਿਹੜਾ ਖੇਤਰੀਵਾਦ ਸੀਗਾ, ਉਹ ਖੇਤਰੀਵਾਦ ਉਹਨੇ ਹਾਕਮ ਤੇ ਪੈਦਾ ਕਰਤੀ ਇਹਨਾਂ ਰਾਜਾਂ ਵਿੱਚ, ਜਿਹੜੀ ਕਿ ਲੋਕਾਂ ਦੇ ਵਿਰੁੱਧ ਉਸ ਤਰ੍ਹਾਂ ਹੋ ਨਿਬੜੀ ਜਿਸ ਤਰ੍ਹਾਂ ਪਹਿਲਾਂ ਰਵਾਇਤੀ ਪਾਰਟੀਆਂ ਸੀਗੀਆਂ। ਅਸੀਂ ਇਹ ਕਹਿੰਦੇ ਹਾਂ ਕਿ ਪੰਜਾਬ ਨੂੰ ਬਾਦਲ ਬਿਦਾਵਾ ਲਿਖ ਚੁੱਕੇ ਹੈਗੇ ਆ, ਪੰਜਾਬ ਨੂੰ ਅਕਾਲੀ ਦਲ ਬਿਦਾਵਾ ਲਿਖ ਚੁੱਕਿਆ, ਪੰਜਾਬ ਦੇ ਹਿੱਤਾਂ ਨੂੰ ਤਲਾਜਲੀ ਦੇ ਚੁੱਕਿਆ, ਔਰ ਪੰਜਾਬ ਦੀ ਜੋ ਜਿਹੜੀ ਇੱਕ ਪੂਰੀ ਮੁਕੰਮਲ ਰੂਪ ਵਿੱਚ ਅੱਜ ਇਹਨਾਂ ਦੇ ਹਿੱਤ ਹੈਗੇ ਆ ਉਹ ਪੰਜਾਬ ਵਿੱਚ ਨਹੀਂ ਹੈਗੇ ਆ। ਇਹਨਾਂ ਦੇ ਆਰਥਿਕ ਹਿੱਤ ਇੰਡੀਅਨ ਕਾਰਪੋਰੇਟ ਸੈਕਟਰ ਨਾਲ ਜੁੜ ਕੇ ਹੈਗੇ ਆ, ਜਿਹੜਾ ਵੱਡਾ ਵੱਡੇ ਘਰਾਣੇ ਨੇ, ਔਰ ਸਿਆਸੀ ਹਿੱਤ ਹੈਗੇ ਆ ਉਹ ਇੱਕ ਫਿਰਕੂਵਾਦੀ ਬੀਜੇਪੀ ਪਾਰਟੀ ਨਾਲ ਜੁੜ ਕੇ ਹੈਗੇ ਆ, ਜਿਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਕੋਲੋਂ ਕੋਈ ਕੋਈ ਭਲੇ ਦੀ ਆਸ ਨਹੀਂ ਹੈਗੀ ਹੈ, ਕੋਈ ਪੰਜਾਬ ਦੀ ਵਾਸਤੇ ਕੋਈ ਚੰਗਾ ਕੰਮ ਕਰਨ ਦੀ ਆਸ ਨਹੀਂ ਹੈਗੀ ਹੈ। ਅੱਜ ਜਿਹੜਾ ਖੱਪਾ ਪਿਆ ਹੈਗਾ ਆ, ਜਿਹੜਾ ਇੱਕ ਸਪੇਸ ਕ੍ਰੀਏਟ ਕੀਤਾ ਬਾਦਲਾਂ ਦੇ ਭਗੌੜੇ ਹੋਣ ਕਰਕੇ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਉਹ ਖੱਪਾ ਭਰਨ, ਇੱਕ ਮਜ਼ਬੂਤ ਖੇਤਰੀ ਸਿਰ ਉਭਰੇ ਜਿਹੜੀ ਕਿ ਪੰਜਾਬ ਦੇ ਹਿੱਤਾਂ ਵਾਸਤੇ, ਪੰਜਾਬ ਦੀਆਂ ਮੰਗਾਂ ਵਾਸਤੇ। ਜਿੱਦਾਂ ਗੱਲਾਂ ਕਰਦੇ ਨੇ 50,000 ਸ਼ਗਨ ਸਕੀਮ, ਐਡੀਆਂ ਨੌਕਰੀਆਂ, ਸਾਰਾ ਕੁਛ, ਮੈਨੂੰ ਬਿਲਕੁਲ ਜਾਲੀ ਲੱਗਦਾ ਸਾਰਾ ਕੁਛ ਜੀ। ਜੀ ਡਾਕਟਰ ਗਾਂਧੀ, ਸਾਡਾ ਜਿਹੜਾ ਮੈਂ ਦੂਜੇ ਟੌਪਿਕ ਵੱਲ ਤੁਹਾਡੇ ਕੋਲੋਂ ਇੱਕ ਸਵਾਲ ਹੋਰ ਪੁੱਛਣਾ ਚਾਹੁੰਦਾ ਇਸ ਸਾਰੇ ਸੰਦਰਭ ਦੇ ਵਿੱਚ ਅਖੀਰ ਜਾਂਦੇ ਜਾਂਦੇ, ਜਿਹੜੀ ਤੁਸੀਂ ਸਾਰੀ ਆਪਣੀ ਵੀ ਪੋਲਿਸੀ ਜਿਹੜੀ ਹੈ ਲੋਕਾਂ ਦੇ ਸਾਹਮਣੇ ਰੱਖੀ ਹੈ, ਸਾਡੇ ਦਰਸ਼ਕਾਂ ਦੇ ਸਾਹਮਣੇ ਰੱਖੀ ਹੈ, ਇਹਦੇ ਵਿੱਚੋਂ ਜਦੋਂ ਅਸੀਂ ਪੰਜਾਬ ਦੇ ਆਰਥਿਕ ਹਿੱਤਾਂ ਦੀ ਗੱਲ ਕਰਦੇ ਹਾਂ, ਤਾਂ ਜਿਹੜਾ ਰੀਸੈਂਟਲੀ ਅੱਜ ਜਿਹੜਾ ਹੁਕਮ ਆਇਆ ਹੈਗਾ ਕਿ ਜਿਹੜੇ ਹਾਲ ਹੀ ਦੇ ਵਿੱਚ ਘਟਨਾਵਾਂ ਹੋਈਆਂ ਨੇ ਜਾਂ ਜਿਹੜੀਆਂ ਟੈਨਸ਼ਨਸ ਹੈਗੀਆਂ ਨੇ ਬਿਟਵੀਨ ਇੰਡੀਆ ਐਂਡ ਪਾਕਿਸਤਾਨ, ਉਹਦੇ ਹਵਾਲੇ ਨਾਲ ਆਇਆ ਕਿ 2018 ਤੱਕ ਜਿਹੜਾ ਬਾਰਡਰ ਹੈਗਾ ਉਹਨੂੰ ਕੰਪਲੀਟਲੀ ਸੀਲ ਕਰ ਦਿੱਤਾ ਜਾਊਗਾ। ਮਤਲਬ ਇਹ ਇੱਕ ਲਾਈਨ ਹੈਗੀ ਹੈ ਕਿ ਤੁਸੀਂ ਆਪਣੇ ਜਿਹੜਾ ਤੁਹਾਡਾ ਗੁਆਂਢੀ ਮੁਲਕ ਹੈਗਾ ਉਹਦੇ ਨਾਲ ਕਿਵੇਂ ਦੇ ਰਿਲੇਸ਼ਨਸ ਚਾਹੁੰਦੇ ਹੋ, ਉਹ
ਬਿਲਕੁਲ ਇਹਦੇ ਤੋਂ ਸਾਹਮਣੇ ਆਉਂਦਾ ਕਿ ਉਹਨੂੰ ਤੁਸੀਂ ਕਿਵੇਂ ਰੱਖੋਗੇ, ਕੀ ਲਾਈਨ ਰੱਖੋਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹਦੇ ਵਿੱਚੋਂ ਤੁਸੀਂ ਕੀ ਦੇਖਦੇ ਹੋ ਕਿ ਇਹਦੇ ਵਿੱਚ ਕੀ ਪੰਜਾਬ ਦੇ ਹਿੱਤ ਇਸ ਜਿਹੜਾ ਇਹ ਕਦਮ ਹੈਗਾ ਉਸ ਕਦਮ ਦੇ ਨਾਲ ਕਿਵੇਂ ਪ੍ਰਭਾਵਿਤ ਹੁੰਦੇ ਆ ਟ੍ਰੇਡ ਦੇ ਹਵਾਲੇ ਨਾਲ ਤੇ ਆਰਥਿਕ ਹਵਾਲੇ ਨਾਲ? ਪੰਜਾਬ ਦੇ ਆਰਥਿਕ ਹਿੱਤ, ਪੰਜਾਬ ਦੇ ਸਮਾਜਿਕ ਹਿੱਤ, ਪੰਜਾਬ ਦੇ ਸੱਭਿਆਚਾਰਕ ਹਿੱਤ ਇਸ ਗੱਲ ਵਿੱਚ ਹੈਗੇ ਹੈ ਕਿ ਸਾਡੀ ਪਾਕਿਸਤਾਨ ਨਾਲ ਦੋਸਤੀ ਹੋਵੇ, ਸਾਡੀ ਪਾਕਿਸਤਾਨੀ ਪੰਜਾਬ ਵਿੱਚ ਆਮ ਆਉਣਾ ਜਾਣਾ ਹੋਵੇ, ਸਾਡਾ ਪਾਕਿਸਤਾਨੀ ਪੰਜਾਬ ਨਾਲ ਪਿਆਰ ਵਧੇ, ਸਾਡਾ ਵਪਾਰ ਵਧੇ, ਲੋਕਾਂ ਦੇ ਜਿਹੜੇ ਮਤਲਬ ਕਲਚਰਲ ਐਕਸਚੇਂਜਿਸ ਹੋਣ, ਔਰ ਪੰਜਾਬ ਜਿਹੜਾ ਹੈਗਾ ਹੈ ਇੱਕ ਸੱਚਮੁੱਚ ਦਾ ਇੱਕ ਮਤਲਬ ਦੋਹੇ ਲਹਿੰਦਾ ਤੇ ਚੜ੍ਹਦਾ ਪੰਜਾਬ ਦੋਹਾਂ ਦੀ ਨੇੜਤਾ ਵਧੇ, ਇਹ ਸਾਡੇ ਹਿੱਤ ਵਿੱਚ ਹੈਗਾ ਜੀ। ਦੈਟ ਬਾਰਡਰ ਤੇ ਟੈਨਸ਼ਨ ਲੜਾਈ ਸਾਡੇ ਹਿੱਤ ਵਿੱਚ ਨਹੀਂ ਹੈਗੀ ਹੈ। ਇਹ ਪੰਜਾਬੀ ਨੂੰ ਸਮਝ ਲੈਣਾ ਚਾਹੀਦਾ ਹੈਗਾ ਕਿ ਸਾਨੂੰ ਸਾਡਾ ਕਿਵੇਂ ਤਿੰਨਾਂ ਜੰਗਾਂ ਵਿੱਚ ਢਾਣ ਹੋਇਆ ਹੈਗਾ ਹੈ, ਔਰ ਹੁਣ ਵੀ ਜੇ ਢਾਣ ਦੀਆਂ ਤਿਆਰੀਆਂ ਹੋ ਰਹੀਆਂ, ਔਰ ਪੰਜਾਬ ਦੀ ਧਰਤੀ ਦੇ ਉਹਦਾ ਖੇਤਰ ਜਿਹੜਾ ਹੈਗਾ ਹੈ ਰਣ ਖੇਤਰ ਹੈ ਉਹ ਪੰਜਾਬ ਬਣਦਾ ਹੈਗਾ, ਤਾਂ ਪੰਜਾਬ ਨੂੰ ਇੱਕ ਹੋਰ ਤਬਾਹੀ ਦੇ ਕੰਢੇ ਖੜਾ ਕੀਤਾ ਜਾ ਰਿਹਾ ਹੈਗਾ ਹੈ, ਤਾਂ ਪੰਜਾਬੀ ਲੋਕਾਂ ਦੇ ਦੁਆਰੇ ਚੌਕਸ ਹੋਣਾ ਤਾਂ ਹੋ ਜਾਣਾ ਚਾਹੀਦਾ, ਔਰ ਜਿਹੜਾ ਜਿਹੜਾ ਅੰਤਰਰਾਸ਼ਟਰਵਾਦ ਹੈਗਾ ਹੈ ਉਹਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ ਹੈਗਾ। ਪੰਜਾਬੀ ਲੋਕਾਂ ਨੂੰ ਜੰਗ ਦਾ ਵਿਰੋਧ ਕਰਨਾ ਚਾਹੀਦਾ ਹੈਗਾ, ਅਸੀਂ ਜੰਗ ਦਾ ਵਿਰੋਧ ਕਰਦੇ ਹਾਂ, ਮੈਂ ਇਸ 'ਚ ਲਗਾਤਾਰ ਲਿਖਦਾ ਆ ਰਿਹਾ, ਜੰਗ ਜੰਗ ਮੈਂ ਰਾਤ ਵੀ ਲਿਖਿਆ ਇਸ 'ਤੇ ਕਿ ਅਸਲੀ ਦੇਸ਼ ਭਗਤੀ ਕੀ ਹੁੰਦੀ ਹੈਗੀ ਹੈ, ਕਿ ਜਿਹੜਾ ਹਰ ਇੱਕ ਨੂੰ ਇਹ ਅੱਜ ਇਹ ਜਿਹੜਾ ਵੀ ਗੱਲ ਕਰਦਾ ਤਰਕ ਦੀ ਗੱਲ ਕਰਦਾ, ਜਿਹੜਾ ਵੀ ਅੱਜ ਕੋਈ ਲੌਜਿਕ ਦੀ ਗੱਲ ਕਰਦਾ ਹੈਗਾ ਉਹਨੂੰ ਕਿਵੇਂ ਦੇਸ਼ ਦਾ ਗਦਾਰ ਕਹਿਣ ਦੀ ਕੋਸ਼ਿਸ਼ ਕਰ ਰਹੇ ਹੈ, ਚਾਹੇ ਓਮਪੁਰੀ ਹੋਵੇ, ਚਾਹੇ ਉਹ ਸ਼ਾਮ ਬੈਨੇਗਲ ਹੋਵੇ, ਚਾਹੇ ਕੁਛ ਹੋਰ ਚੰਗੇ ਜਿਹੜੇ ਜਿਹਨਾਂ ਦਾ ਬੈਲੈਂਸ ਮਾਇੰਡ ਹੈ, ਜਿਹੜੇ ਸੇਨਰ ਮਾਇੰਡ ਹੈ, ਉਹ ਹੁਣ ਹਰ ਇੱਕ ਨੂੰ ਇਹ ਲੋਕੀ ਇਹ ਕਹਿ ਰਹੇ ਕਿ ਇਹ ਮਤਲਬ ਪਾਕਿਸਤਾਨ ਦੇ ਹੱਕ ਗੱਲ ਕਰਦੇ ਹੈਗੇ ਹੈ, ਏਦਾਂ ਦੀ ਕੋਈ ਗੱਲ ਨੀ ਹੈਗੀ ਹੈ। ਸਾਡੇ ਮੁਤਾਬਕ ਅਸੀਂ ਸਾਡਾ ਮਾਨਵਵਾਦੀ ਨਜ਼ਰੀਆ, ਸਾਡਾ ਕੌਮਾਂਤਰੀ ਨਜ਼ਰੀਆ ਹੈਗਾ, ਬਾਬੇ ਨਾਨਕ ਨੇ ਚਾਰਾਂ ਦਿਸ਼ਾਵਾਂ ਚ ਉਦਾਸੀਆਂ ਕਰਕੇ ਲੋਕਾਂ ਨੂੰ ਸੁਨੇਹਾ ਦਿੱਤਾ ਸੀਗਾ ਕਿ ਦੁਨੀਆਂ ਸਾਰੀ ਨੂੰ ਜਿਹੜਾ ਸਿੱਖ ਧਰਮ ਹੈ ਇਹ ਇਕੱਲੇ ਸਿੱਖਾਂ ਵਾਸਤੇ ਨੀ ਹੈਗਾ, ਇਹ ਸਮੂਹ ਜੜ ਤੋਂ ਲੁਕਾਈ ਵਾਸਤੇ ਹੈਗਾ ਹੈ, ਇੱਕ ਪੱਖੀ ਜੀਵਨ ਜਾਂਚ ਹੈਗੀ ਹੈ। ਇਹਦੀ ਜਿਹੜੇ ਅਸੂਲ ਨੇ ਉਹਨਾਂ ਦੇ ਉਹ ਮੰਗ ਕਰਦੇ ਨੇ ਕਿ ਜਿਹੜੀਆਂ ਜੰਗਾਂ ਹੈਗੀਆਂ, ਦੁਸ਼ਮਣੀਆਂ ਹੈਗੀਆਂ, ਜਾਂ ਆਪਣੀ ਭਾਈਚਾਰੇ ਵਿਚਕਾਰ ਜੋ ਤ੍ਰੇੜਾਂ ਹੈਗੀਆਂ ਇਹ ਨਹੀਂ ਹੋਣੀਆਂ ਚਾਹੀਦੀਆਂ, ਅਸੀਂ ਇਹਦਾ ਵਿਰੋਧ ਕਰਦੇ ਹਾਂ ਜੀ, ਔਰ ਜੰਗ ਦਾ ਵਿਰੋਧ ਕਰਦੇ ਹਾਂ, ਔਰ ਜੇਕਰ ਇਹ ਗੱਲ ਅੱਗੇ ਵੱਧਦੀ ਹੈਗੀ ਹੈ ਤਾਂ ਇਸ ਵਾਸਤੇ ਅਸੀਂ ਸੜਕਾਂ ਤੇ ਵੀ ਨਿਕਲਾਂਗੇ ਜੀ। ਜੀ ਡਾਕਟਰ ਗਾਂਧੀ, ਇਹਨਾਂ ਸਾਰੇ ਇਸ਼ੂਜ਼ ਦੇ ਉੱਪਰ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਆਪਣਾ ਸਮਾਂ ਕੱਢ ਕੇ ਵਿਚਾਰ ਸਾਂਝੇ ਕੀਤੇ ਨੇ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਅਤੇ ਇਸੇ ਦੇ ਨਾਲ ਅਸੀਂ ਤੁਹਾਡੇ ਕੋਲੋਂ ਅੱਜ ਦੇ ਸ਼ੋਅ ਵਿੱਚ ਇੱਥੇ ਹੀ ਇਜਾਜ਼ਤ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਡਾਕਟਰ ਗਾਂਧੀ। ਥੈਂਕ ਯੂ। ਵਿਊਰਸ, ਇਹ ਸਨ ਡਾਕਟਰ ਧਰਮਵੀਰ ਗਾਂਧੀ ਜਿਹੜੇ ਕਿ ਪਟਿਆਲੇ ਤੋਂ ਮੈਂਬਰ ਪਾਰਲੀਮੈਂਟ ਹੈਗੇ ਨੇ, ਅਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਸਾਨੂੰ ਇੱਕ ਡਿਫਰੈਂਟ ਪਰਸਪੈਕਟਿਵ ਤੋਂ, ਸਾਡੇ ਆਪਣੇ ਪਰਸਪੈਕਟਿਵ ਤੋਂ ਸੋਚਣ ਦੀ ਲੋੜ ਹੈਗੀ ਹੈ, ਪੰਜਾਬ ਦੇ ਹਿੱਤ ਕਿੱਥੇ ਲਾਏ ਕਰਦੇ ਆ, ਸਾਡੀ ਜਿਹੜੀ ਕੌਮ ਹੈ ਉਹਦੇ ਹਿੱਤ ਕਿੱਥੇ ਲਾਏ ਕਰਦੇ ਆ, ਅਤੇ ਇਸੇ ਦੇ ਹਵਾਲੇ ਨਾਲ ਵੀ ਜਿਹੜੇ ਪਾਕਿਸਤਾਨ ਦੇ ਨਾਲ ਰਿਲੇਸ਼ਨਸ ਹੈਗੇ ਨੇ, ਸਾਡੇ ਜਿਹੜੇ ਵਪਾਰਕ ਹਿੱਤ ਨੇ ਉਹਨਾਂ ਦੀ ਬਿਹਤਰੀ ਦੇ ਲਈ ਸਾਨੂੰ ਕੀ ਲਾਈਨ ਲੈਣੀ ਚਾਹੀਦੀ ਹੈ। ਹੋ ਉਮੀਦ ਕਰਦੇ ਹਾਂ ਕਿ ਜਿਹੜੀ ਅੱਜ ਦੀ ਸਾਡੀ ਗੱਲਬਾਤ ਸੀ ਡਾਕਟਰ ਗਾਂਧੀ ਦੇ ਨਾਲ, ਉਹਦੇ ਵਿੱਚੋਂ ਤੁਹਾਨੂੰ ਕੁਝ ਚੰਗਾ ਸਿੱਖਣ ਨੂੰ ਅਤੇ ਸਮਝਣ ਨੂੰ ਅਤੇ ਕੁਝ ਸੋਚਣ ਨੂੰ ਮਿਲਿਆ ਹੋਵੇਗਾ। ਇਸੇ ਦੇ ਨਾਲ ਜਿਹੜਾ ਅੱਜ ਦਾ ਸ਼ੋਅ ਹੈਗਾ ਅਸੀਂ ਉਹ ਇੱਥੇ ਹੀ ਸਮਾਪਤ ਕਰਦੇ ਹਾਂ, ਫਿਰ ਤੁਹਾਡੇ ਨਾਲ ਅਗਲੇ ਹਫ਼ਤੇ ਮੁਲਾਕਾਤ ਹੋਵੇਗੀ ਜੀ। ਇਜਾਜ਼ਤ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।